ਵਿਜਨੇ ਆ ਦੂਰ ਦੇ ਸ਼ੌਂਕ ਸਾਰੇ ਪੂਰੇ ਯਾਰਾਂ ਦੀ ਬਗਾਰ ਚੱਲਾਂ ਨਖਰੇ ਨਾ ਹੂਰਦੇ ਦੱਸਾਂ ਮੈਂ ਰਿਐਲਿਟੀ ਨੋ ਫਾਰਮੈਲਿਟੀ ਕੋਲਡ ਬਲੱਡ ਮੇਰੀ ਹੁੱਡ ਮੈਂਟੈਲਿਟੀ ਉਹ ਬੜੀ ਹੋ ਗਈ ਸੀਲੀ ਚੱਲ ਗਈ ਮਸ਼ੀਨ ਨੀ ਪੇ ਚੈੱਕ ਖਾ ਕੇ ਆਇਆ ਯੂਕੇ ਦਾ ਵਕੀਲ ਨੀ ਉਹ ਬੌਸਾਂ ਵਾਲੀ ਡੀਲ ਨੀ ਸੋਲੋ ਆ ਸੀਨ ਨੀ ਮਿਲੀ ਥੱਲੇ ਰਕਮ ਤਾਂ ਮੇਰੇ ਨਾਲ ਡੀਲ ਨੀ ਉਹ ਹੁੰਦੀ ਬਾਈ ਬਾਈ ਨੀ ਕਿੰਨੀ ਕਿ ਚੜਾਈ ਨੀ ਮੈਂ ਲੈ ਲੈਂਡ ਕੀਤਾ ਤੇ ਬਗਾਟੀ ਲੈਣ ਆਈ ਫੋਲੇ ਐਸਿਆ ਕਰਾਈ ਨੀ ਪੁੱਛਦੀ ਕਮਾਈ ਸਾਰੀ ਇੱਥੇ ਆੜਾਈ ਲਾਕਾ ਘੇਰਿਆ ਫਲੀਟ ਨੇ ਜਵਾਨੀ ਫਿਰੇ ਪੀਕ ਤੇ ਬਹਿਰਿਆ ਢੀਕ ਦੇ ਪੈਸਾ ਥੇਲਾ ਰੱਜ ਕੇ ਤੇ ਕੰਮ ਕਾਰ ਠੀਕ ਨੇ ਤੂੰ ਕਰੇ ਨਖਰੇ ਮੈਂ ਕਰਾਂ ਡੱਕਰੇ ਮੂਹਰੋਂ ਦੀ